जस पंजाबी देखते हो इस सारे दर्शकों मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता सारिआं नूं इस नवे हफ्ते दे विच वेलकम मंडे दा दिन है दैट मीनस के अज मैं कोई गैसट नहीं लैके आई मैं तुहाडे तो सुनना चाहुंदी हां इह तुहाडा मंच है तुहाडा प्रोग्राम है ते जिथे सानूं फीडबैक बहुत आंदा कि तुहानूं चंगा लगदा साडे इस प्रोग्राम नूं सुन के सानू उस तो भी ज़्यादा वधिया लगता जो तुसी साड़े नाल जुड़ के अपने विचार साड़े नाल सांझे करदे हो तो एक बारी फिर साड़ा मुद्दा अज एक ही हैगा जो किसान मोर्चा किसान अंदोलन किसानां दा मुद्दा पंजाबियां दा मुद्दा कह लो हिंदुस्तान दा मुद्दा कह लो सारे उन्हां लोकां दा मुद्दा कह लो जो एक तौर दे तुसी एसेंशियल वर्कर्स वर्किंग क्लास जिन्हां दे बल बूते ते इह दुनिया चलदी है अज उन्हां दा मुद्दा है मुद्दे नूं लै के अफकोर्स जिथे किसान प्रोटेस्ट वक् वक् नेशन वाइड हो रही हैं यूनाइटेड स्टेट्स दे विच उन्हां दी कवरेज तुहानूं लगातार आपां प्रोवाइड कर रहे हैं थोड़ी जी मैं उस बारे गल करना चाहती हूँ खास करके जो वाशिंगटन DC विच हुई रैली सीगी इस वीकेंड दे विच साडा इत्थे एक बहुत ही क्लीयर मैसेज हैगा खास करके इस मूवमेंट नूं लैके कि देखो बहुत सारे जाने इस तरह के होने हैं जिन्ह ने इस मूवमेंट नूं डिस्ट्रैक्ट करन लई वक् वक् डिफरेंट मैसेजेस तुसी कह लो वक् वक् पक्खां नूं हाईलाइट करन दी कोशिश करनी है ताकि जो मेन मुद्दा हैगा इत्थे जो किसानां दी मंग है जो ये तीन बिल हन उन्हां नूं उन्हां तो अटेंशन हटाई जाए DC विच कुछ इहो जी रिपोर्टिंग निकली कि उत्थे कुछ बैड एक्टर्स ने घिनौनी हरकतां कीतियां उन्हां दे ऑर्गेनाइजर्स नूं भी एक तुसी कह लो नैगेटिव लाइट दे विच पोर्ट्रे करन दी कोशिश कीती बट वंस अगेन मैं उहदे ते टाइम नहीं स्पेंड करांगी बिकॉज इत्थे सिर्फ जो मेन साडा मुद्दा है उहदी ही गल होएगी एंड जो DC विच होया उह इस मैसेज तो हटके हैगा बट ग्राउंड रियालिटी तुहाडे नाल शेयर करनी बहुत इंपॉर्टेंट है ते जिथे मैसेजिंग दी गल आंदी है साडी सारिआं दी सपोर्ट जरूर हैगी इस किसान अंदोलन दे पिछे बट तुहाडी जो सपोर्ट है उहनूं तुसी किस तरह लोकां नूं दस सकदे हो ताकि वो सपोर्ट हैल्प करे मूवमेंट नूं ना कि हर्ट करे उस सपोर्ट नूं तोड़ फरोड़ के किसी होर तरह ना यूज़ किया जाए सो ये सारी चीज़ां मैं तुहाडे नाल अज डिस्कस करना चाहती तुहाडे तो मैं सुनना चाहती हाँ जरूर कॉल करके अपने विचार सांझे करो तो थोड़ी जी गल मैं करांगी किस तरह गवर्नमेंट जो सरकार हैगी इंडिया दे विच उन्हां नूं की फायदा हो सकता है अगर वो इन किसानां दी मंगां नूं अगे रख के अपना डिसीजन बनांदे आ बट वंस अगैन अज ये तुहाडा प्रोग्राम है तुसी कॉल करके सानू दसो तुहाडे की विचार हन खास करके अगर तुसी इन किसी भी प्रोटेस्ट विच यूनाइटेड स्टेट्स दे विच शामिल होए तुहाडा की एक्सपीरियंस रहा ते तुसी की मैसेज शेयर करना चाहते हो इस प्रोटेस्ट नूं लैके भावें वो साडे व्यूअर्स दे नाल होए नेशन वाइड किसी दे नाल भी होए या गवर्नमेंट इंडियन सरकार दे नाल होए सो कुछ कॉलर साडे नाल जुड़ चुके है वंस अगैन मैं इस ही किसान अंदोलन मुद्दे नूं लैके तुहाडे नाल अज गल करांगी जरूर कॉल करके अपने विचार साडे नाल सांझे करो खास करके जिथे जिस तरह तुहानूं दस्सिया वक् वक् प्रोटेस्ट हुईआं हन नेशन वाइड वाशिंगटन DC दे विच एक बहुत वड्डी प्रोटेस्ट हुई काफ़ी तुसी कह लो पीसफुल तरीके दे नाल यूथ साडे लेडीज बजुर्ग सारे आके इन्हां दे विच शामिल हो रहे हन सानू बहुत ही इस चीज़ नूं देख के खुशी भी हुंदी है ते ये भी लगता है कि इन्हां दा मैसेज सारिआं तक पहुँचना चाहिए उस तरह जिस तरह इस वेले किसानां नूं साडी सपोर्ट की लोड़ है सो कॉलर्स जुड़ चुके हैं सुन लैंदे उन्हां दे विचार सत श्री अकाल तुसीं ऑन एयर हो हैलो हैलो सत श्री अकाल जी कौन बोल रहे हो ਸਤਿ ਸ਼੍ਰੀ ਅਕਾਲ ਮਾਨਕੂ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਮਾਨਕੂ ਜੀ ਤੁਸੀਂ ਹਮ ਸੋ ਗਲੈਡ ਤੁਸੀਂ ਸਾਨੂੰ ਕਾਲ ਕੀਤੀ ਬਿਕੋਜ਼ DC ਦੀ ਗੱਲ ਹੋਈ ਵਾਸ਼ਿੰਗਟਨ DC ਦੇ ਵਿੱਚ ਜੋ ਪ੍ਰੋਟੈਸਟ ਹੋਈ ਹਨ ਜੋ ਤਾਂ ਮੇਨ ਮੈਸੇਜ ਸੀਗਾ ਉਹ ਤਾਂ ਇਹੀ ਸੀ ਕਿ ਕਿੰਨੇ ਵੱਡੇ ਲੈਵਲ 'ਤੇ ਪੀਸਫੁਲੀ ਖਾਸ ਕਰਕੇ ਯੂਥ ਵੱਲੋਂ ਇਹ ਚੀਜ਼ ਔਰਗਨਾਈਜ਼ ਕੀਤੀ ਗਈ ਮਾਨਕੂ ਜੀ ਬਟ ਸਾਨੂੰ ਕੁਛ ਆਪਾਂ ਕਹਿ ਸਕਦੇ ਹਾਂ ਨੈਗੇਟਿਵ ਚੀਜ਼ਾਂ ਹੋਰ ਮੀਡੀਆ 'ਤੇ ਸੋਸ਼ਲ ਮੀਡੀਆ 'ਤੇ ਵੇਖਣ ਨੂੰ ਮਿਲੀਆਂ ਤੁਸੀਂ ਤਾਂ ਉੱਥੇ ਸੀਗੇ ਤੁਸੀਂ ਇਸ ਇੰਡਸਟਰੀ ਦੇ ਵੈਟਰਨ ਜਰਨਲਿਸਟ ਹੋ ਤੁਸੀਂ ਸਾਨੂੰ ਕੀ ਦੱਸ ਸਕਦੇ ਹੋ ਕੀ ਵਾਪਰਿਆ ਵਾਸ਼ਿੰਗਟਨ DC ਦੇ ਵਿੱਚ ਇਸ ਵੀਕਐਂਡ ਹਾਂਜੀ ਤੇ ਇਹ ਕਾਰ ਰੈਲੀ ਜਿਹੜੀ RFK ਸਟੇਡੀਅਮ ਤੋਂ ਚੱਲੀ ਸੀ ਤੇ
ਸਟੈਂਡ ਅਪ ਹੋਣੀ ਸੀ ਐਂਬੈਸੀ ਇੰਡੀਅਨ ਐਂਬੈਸੀ ਦੇ ਸਾਹਮਣੇ ਜੀ ਤੋ ਉੱਥੇ ਤੱਕ ਪਹੁੰਚਿਆ ਸੀ ਫਿਰ ਉਸ ਤੋਂ ਬਾਅਦ ਜਿਸੇ ਬਾਅਦ ਆਏ ਕੁਛ ਯਾਨੀ ਯੰਗ ਪੀਪਲ ਆ ਗਏ ਸੀ ਨੋ ਦੇ ਵਰ ਸਟਾਰਟ ਸੇ ਬਸ ਸਲੋਗਨ ਆ ਗਏ ਸੀ ਨੋ ਉੱਥੇ ਗਾਂਧੀ ਜੀ ਦਾ ਸਟੈਚੂ ਲਗਾਇਆ ਉਸਦੇ ਸਾਹਮਣੇ ਉਸਦੇ ਅੱਗੇ ਖੜੇ ਹੋ ਕੇ ਯਾਨੀ ਉਹ ਨਾਰੇ ਲਾ ਰਹੇ ਸੀ ਲੇਕਿਨ ਉਹ ਨਾਰੇ ਯਾਨੀ ਅੱਗੇ ਜਿੱਦਾਂ ਫਾਰਮਲ ਸਪੋਰਟਸ ਵਾਸਤੇ ਯਾਨੀ ਨਾਰੇ ਲਾ ਰਹੇ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਅੱਗੇ ਬਾਅਦ ਦੇ ਵਿੱਚ ਥੋੜ੍ਹੀ ਦੇਰ ਤੋਂ ਬਾਅਦ ਉਹ ਸ਼ੁਰੂ ਹੋ ਗਿਆ ਜਿਹੜਾ ਉੱਥੇ ਉਹਨਾਂ ਦੇ ਸਪੀਚ ਸ਼ੁਰੂ ਹੋਣੀਆਂ ਸੀਆਂ ਤੇ ਉੱਥੇ ਤੱਕ ਤਾਂ ਬਿਲਕੁਲ ਪੀਸਫੁਲ ਸੀ ਸਾਰਾ ਪੀਸਫੁਲ ਹੀ ਰਿਹਾ ਹੈਗਾ ਐਂਡ ਤੱਕ ਲੇਕਿਨ ਮੈਂ ਇਹ ਨਹੀਂ ਦੇਖਿਆ ਪਰ ਜਿਹੜਾ ਮੈਂ ਬਾਅਦ ਦੇ ਵਿੱਚ ਜੋ ਸੁਣਿਆ ਹੈਗਾ ਜਿਸ ਤਰ੍ਹਾਂ ਕਿ ਮਤਲਬ ਇੰਡੀਅਨ ਐਂਬੈਸੀ ਨੇ ਵੀ ਉਹਨਾਂ ਨੇ ਜਿਹੜੇ ਪ੍ਰੈਸ ਰਿਲੀਜ਼ ਕੀਤੀ ਸੀ ਰਾਤੀ ਤੇ ਉਹਨਾਂ ਨੇ ਕਿਹਾ ਹੈਗਾ ਕਿ ਨਿਰਬਲ ਡੈਮੇਜ ਆ ਗਿਆ ਸੋਨ ਦਾ ਗਾਂਧੀ ਜੀ ਦਾ ਸਟੈਚੂ ਉਹਨਾਂ ਨੇ ਮਤਲਬ ਇਹ ਕਿਹਾ ਹੈਗਾ ਕਿ ਕਿਸੇ ਨੇ ਜਾਣੀ ਉੱਥੇ ਡੈਮੇਜ ਕੀਤਾ ਹੈਗਾ ਸੋ ਉਹ ਜਿਹੜੀ ਮੈਂ ਨੀ ਉਸ ਵੇਲੇ ਉੱਥੇ ਨੀ ਦੇਖਿਆ ਮੈਂ ਉੱਥੇ ਸੀਗਾ ਲੇਕਿਨ ਮੈਂ ਕਿਉਂਕਿ ਦੂਸਰੇ ਪਾਸੇ ਮੈਂ ਰਿਕਾਰਡ ਕਰ ਰਿਹਾ ਸੀਗਾ ਜਿੱਥੇ ਸਪੀਚਸ ਹੋ ਰਹੀਆਂ ਸੀ ਸੋ ਬਾਕੀ ਸਭ ਕੁਝ ਬਿਲਕੁਲ ਪੀਸਫੁਲ ਸੀ ਸਾਰੇ ਲੋਕੀ ਸੁਣ ਰਹੇ ਸੀਗੇ ਉਸਦੇ ਨੋ ਡਾਊਟ ਮਾਰੇ ਜਿਹੜੇ ਜਾਣੇ ਜਿਹੜੇ ਸਪੀਕਰ ਸੀਗੇ ਤੇ ਇਹੋ ਜਿਹੀ ਮੇਨ ਜਿਹੜਾ ਇਹ ਸੀ ਅਸੀਂ ਬਾਅਦ ਵਿੱਚ ਕੁਛ ਇੰਟਰਵਿਊ ਲਈਆਂ ਹੈਗੀਆਂ ਲੇਕਿਨ ਇਹ ਹੋਰ ਕੋਈ ਨੀ ਪਤਾ ਮੈਨੂੰ ਕਿਸ ਤਰ੍ਹਾਂ ਲੇਕਿਨ ਉਹ ਕਹਿ ਰਹੇ ਮਤਲਬ ਕੁਛ ਮਤਲਬ ਕਈਆਂ ਨੇ ਜਾਣੀ ਉਹਦੇ ਵਿੱਚ ਡੈਮੇਜ ਕੀਤਾ ਹੈਗਾ ਜਾਣੀ ਸਟੈਚੂ ਨੂੰ ਸੋ ਮੈਂ ਉਹ ਨੀ ਦੇਖਿਆ ਹੈਗਾ ਲੇਕਿਨ ਬਾਕੀ ਕੁਛ ਦੂਸਰੇ ਚੈਨਲ ਕਹਿ ਰਹੇ ਆ ਕੇ ਇਹ ਜਾਣੀ ਵਾਕਈ ਉਹ ਉਹਦੇ ਉੱਤੇ ਡੈਮੇਜ ਹੋਇਆ ਹੈਗਾ ਆਪਣੇ ਅੱਖੋਂ ਦੇਖੀ ਜੋ ਸਾਨੂੰ ਇਸ ਤਰ੍ਹਾਂ ਦਾ ਇਮੇਜ ਦੇ ਕਿ ਉਹ ਸਾਡੇ ਇਸ ਮੇਨ ਮੁੱਦੇ ਤੇ ਜੋ ਹਰ ਇੱਕ ਦਾ ਮੁੱਦਾ ਇਸ ਵੇਲੇ ਬਣਿਆ ਹੋਇਆ ਪੰਜਾਬੀ ਤੌਰ ਤੇ ਇਹ ਕਿਸਾਨਾਂ ਦਾ ਮੁੱਦੇ ਤੋਂ ਉਹ ਅਟੈਂਸ਼ਨ ਖਿੱਚਣ ਵਾਲੀ ਕੋਈ ਤੁਸੀਂ ਚੀਜ਼ ਇੱਦਾਂ ਦੇਖੀ ਜਾਂ ਇਹ ਸਿਰਫ ਭੜਕਾ ਕੇ ਦੂਜੇ ਮੀਡੀਆ ਤੋਂ ਸੁਣਨ ਨੂੰ ਮਿਲ ਰਹੀ ਹੈ ਨਹੀਂ ਮੈਂ ਕੋਈ ਨਹੀਂ ਦੇਖੀ ਬਿਲਕੁਲ ਨਹੀਂ ਉੱਥੇ ਮੈਂ ਨਹੀਂ ਇਸ ਤਰ੍ਹਾਂ ਕੁਝ ਦੇਖਿਆ ਜਾਂਦਾ ਥੈਂਕ ਯੂ ਸੋ ਮਚ ਹਾਂਜੀ ਆਈ ਵਾਜ਼ ਇਨ ਦਾ ਕਰਾਊਡ ਯੂ ਨੋ ਆਈ ਵਾਜ਼ ਮਾਮ ਜੀ ਰਾਈਟ ਦੇਰ ਸੋ ਬਟ ਯੂ ਨੋ ਆਈ ਡਿਡਨਟ ਸੀ ਦੈਟ ਯੂ ਨੋ ਜੀ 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 ਮੈਂ ਇੱਕ ਦੱਸ ਨਹੀਂ ਕਹਿਣਾ ਚਾਹਦਾ ਕੁਛ ਵੀ ਜਾਣੇ ਪਰ ਜਿਹੜਾ ਕਿ ਮੈਂ ਨਹੀਂ ਦੇਖਿਆ ਸੋ ਇਸ ਕਰਕੇ ਮੈਂ ਕੁਛ ਨਹੀਂ ਦੱਸ ਸਕਦਾ ਕਿ ਵਾਕਈ ਹੈ Thank you so much. Thank you, Hanji. It was very peaceful there. Ji, very good to hear. Thank you so much, Sirmukh Singh Manku ji. Sat Sri Akaal, tusi on air ho. Hello. Hanji, Hanji. ਮੈਂ ਬਖਸ਼ੀਸ਼ ਸਿੰਘ ਮੈਰੀਲੈਂਡ ਤੋਂ ਬੇਨਤੀ ਕਰ ਰਿਹਾ ਜੀ। ਸਤਿ ਸ੍ਰੀ ਅਕਾਲ ਬਖਸ਼ੀਸ਼ ਜੀ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ। ਦੱਸੋ ਤੁਸੀਂ ਕੀ ਕਹਿਣਾ ਚਾਹੋਗੇ? ਸਤਿ ਸ੍ਰੀ ਅਕਾਲ, ਮੈਂ ਨਾ ਪਹਿਲੀ ਗੱਲ ਤੇ ਧੰਨਵਾਦ ਤੁਹਾਡਾ, ਤੁਸੀਂ ਕਾਲ ਲਿੱਤੀ ਹੈ, ਤੇ ਦੂਜੀ ਗੱਲ ਇਹ ਹੈ ਵੀ ਮੈਂ ਇੱਕ ਤੋਂ ਬੇਨਤੀਆਂ ਜੋ ਹੈਗੀਆਂ ਮੈਂ ਤੁਹਾਡੇ ਮਾਧਿਅਮ ਦੇ ਥਰੂ ਸਾਂਝੀਆਂ ਕਰਨੀਆਂ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਆਪਾਂ ਡੀਸੀ ਦੀ ਗੱਲ ਹੋ ਰਹੀ ਸੀ, ਡੀਸੀ ਦਾ ਮੈਂ ਦਿਖਾਇਆ, ਤੁਸੀਂ ਦੇਖਿਆ ਤੇ ਸਾਰਾ ਕੁਛ। ਮਾਨਕੂ ਸਾਹਿਬ ਜੋ ਤੁਸੀਂ ਕਹਿ ਕੇ ਵੈਟਰਨ ਸਾਡੇ ਉਹ ਮਤਲਬ ਜਰਨਲਿਸਟ ਹੈ ਤੇ ਉਹਨਾਂ ਦੇ ਥਰੂ ਦੇਖਿਆ ਹੈਗਾ ਵੀ ਮੈਂ ਬੜੀ ਖੁਸ਼ੀ ਦੀ ਗੱਲ ਹੈ। ਮੈਂ ਸਭ ਤੋਂ ਪਹਿਲਾਂ ਤੇ ਨਾ ਜਿਹੜਾ ਯੂਥ ਹੈ ਸਾਡਾ ਉਸ ਨੂੰ ਵਧਾਈ ਦੇਣੀ ਚਾਹੁੰਦਾ ਕਿਉਂਕਿ ਇਹ ਪ੍ਰੋਗਰਾਮ ਇੱਕ ਸਕਸੈਸ ਸੀ, ਬਹੁਤ ਹੀ ਜ਼ਿਆਦਾ ਸੰਗਤ ਆਈ ਹੈ, ਆਲ ਓਵਰ ਦਾ ਦੂਰ ਦਰੇਡਿਓਂ ਸੰਗਤ ਚੱਲ ਕੇ ਆਈ, ਤੁਹਾਡੇ ਨਿਊਯਾਰਕ ਤੋਂ ਨਿਊਜਰਸੀ ਤੋਂ ਸਾਰੇ ਪਾਸਿਓਂ ਚੱਲ ਕੇ ਆਈ ਹੈਗੀ ਆ। ਅੱਜ ਖੁਸ਼ੀ ਦੀ ਗੱਲ ਇਹ ਹੈਗੀ ਹੈ ਕਿ ਸਾਡਾ ਯੂਥ ਜਿੱਥੇ ਨਾਟ ਓਨਲੀ ਯੂਨਾਈਟਿਡ ਸਟੇਟਸ ਦੇ ਵਿੱਚ ਕਿ ਬਾਹਰ ਕੈਨੇਡਾ ਵਿੱਚ ਵੀ, ਲੰਡਨ ਵਿੱਚ ਵੀ, ਸਾਰੀ ਜਗ੍ਹਾ ਇਹ ਐਕਟਿਵ ਹੋ ਚੁੱਕਿਆ ਹੈਗਾ, ਜਿੱਥੇ ਪੰਜਾਬ ਦੇ ਵਿੱਚ ਯੂਥ ਲੀਡ ਲੈ ਰਿਹਾ। ਜਿਹਨੂੰ ਅਸੀਂ ਕਹਿੰਦੇ ਸੀ ਵੀ ਅਮਲੀ ਹੈ, ਇਹ ਕੁਛ ਕਰ ਨਹੀਂ ਸਕਦੇ, ਸ਼ਰਾਬੀ ਹੈ, ਉਹ ਅੱਜ ਯੂਥ ਲੀਡ ਕਰ ਰਿਹਾ। ਬੜੀ ਖੁਸ਼ੀ ਦੀ ਮੈਂ ਪਹਿਲੇ ਪੋਜ਼ਿਟਿਵ ਗੱਲਾਂ ਜਿਹੜੀਆਂ ਹੈਗੀਆਂ ਨਾ ਉਸ ਸੰਘਰਸ਼ ਦੇ ਵਿੱਚ ਚੱਲ ਰਹੀਆਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਤੇ ਬਾਕੀ ਜਿਹੜਾ ਮੈਂ ਗੱਲ ਕਰਨੀ ਜਿਹੜੀ ਚਾਹੁੰਦਾ ਤੁਹਾਡੇ ਮਾਧਿਅਮ ਦੇ ਥਰੂ ਕਿ ਆਪ ਸਭ ਨੂੰ ਪਤਾ ਹੀ ਹੈਗਾ ਹੈ ਕਿ ਮੇਰੇ ਵੀਰਾਂ ਨੂੰ ਕੁਛ ਨੂੰ ਪਤਾ ਵੀ ਹੈਗਾ ਕਿ ਜਿਹੜੇ ਚੈਨਲ ਠੀਕ ਨੀ, ਜਿਹੜਾ ਨਾ ਕਿ ਜਾ ਕੇ ਸਾਡੀ ਜਿਹੜੀ ਬਜਾਏ ਕਿ ਇਸ ਸੰਘਰਸ਼ ਦਾ ਜਿਹੜਾ ਅਸੀਂ ਇਕੱਠ ਕੀਤਾ ਸੀ ਉਹਦੇ ਬਾਰੇ ਗਲਤ ਹੀ ਉੱਥੇ ਇਨਫੋਰਮੇਸ਼ਨ ਦੇਣੀ ਹੈਗੀ ਹੈ। ਸੋ ਅਸੀਂ ਆਪਣੇ ਯੂਥ ਨੂੰ ਜਿਹੜਾ ਕਿ ਮਤਲਬ ਵੀ ਅੱਗੇ ਲੀਡ ਕਰ ਰਿਹਾ ਹੈਗਾ ਕਿ ਉਹ ਇਸ ਤੋਂ
मैं समझदा भी गुरेज करे इस तरह के जब तक थोनू पता ही नहीं कि MBBA ने थोड़ा जाके जरा बाइट लती है या बयान लता है वो किस तरह उत्थे जाके उल्ट पुलट के इन्हों ने यूज करना है ते वो मैं समझदा भी वो बजाए के इत्थे दा जरा इकट्ठ सी साडा वो दावा उत्थे चंगा मतलब प्रभाव पाण दी बजाए उहदे ते नैगेटिविटी फैलाएगा। सो सानू बड़ा केयरफुल होना पऊगा, बहुत ही जरूरत है अज सानू सोच समझ के अपना असी किसी दे सामने आईए ते अपना बयान दईए, ये मैं बेनती करनी चाहुंदा। जी बिल्कुल बिल्कुल बख्शीश जी, आई थिंक इस चीज़ नूं तां सारयां नूं इस चीज़ नूं बिल्कुल मद्देनज़र रखदे होए सोच समझ के इस अंदोलन दे विच अपना हिस्सा पाना चाहिए, खास करके जो तुसी कुछ बोलदे हो ओ भी एक मीडिया दे तौर ते किसी भी चीज़ नूं अजकल सानूं तां पता ही है वायरल माड़ी जी क्लिप कढ़ के किस तरह फैलाई जांदी, किस तरह उहनूं किसी होर ही तरह दस्या जांदा है। सो इस चीज़ दे विच आई थिंक बख्शीश जी तुसी बहुत ही वधिया एडवाइस दित्ती। ਜਿਹੜੀ ਲਾਸਟ ਵਿੱਚ ਮੈਂ ਕਹਿਣੀ ਚਾਹੁੰਦਾ ਹੈਗਾ ਕਿ ਮੈਂ ਜਿਹੜੇ ਮੇਰੇ ਵੀਰ ਉੱਥੇ ਸੰਘਰਸ਼ ਦੇ ਵਿੱਚ ਬੈਠੇ ਆ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਡਟੇ ਰਹੋ, ਜੇ ਸਾਡਾ ਹੱਕ ਇੱਥੇ ਰੱਖ ਵਾਲੀ ਗੱਲ ਹੈ ਬਈ ਇੱਕ ਵਰਗ ਨਹੀਂ, ਇੱਕ ਸਾਡਾ ਪੰਜਾਬ ਨਹੀਂ ਹੈ, ਅੱਜ ਰਾਜਸਥਾਨ ਤੋਂ ਅੱਜ ਸਾਰੇ ਆਲ ਓਵਰ ਇੰਡੀਆ ਦਾ ਕਿਸਾਨ ਹੈ, ਕਿਸਾਨ ਨਹੀਂ ਮੈਂ ਕਹਿੰਦਾ ਵੀ ਇਹਦੇ ਨਾਲ ਇੱਕ ਚਾਹ ਬਣਾਉਣ ਵਾਲਾ ਵੀ ਜੁੜਿਆ ਹੋਇਆ ਹੈਗਾ। ਸੋ ਮੈਂ ਮੋਦੀ ਸਾਹਿਬ ਨੂੰ ਬੇਨਤੀ ਇਹੀ ਕਰਨੀ ਚਾਹੁੰਦਾ ਵੀ ਭਾਈ ਸਾਹਿਬ ਜੀ ਇਹ ਜੋ ਇਕੱਠ ਹੈ ਸਾਡਾ ਕਿਸਾਨ ਹੈ, ਜਿਹੜਾ ਰੋਟੀ ਜਿਹੜਾ ਵੀ ਬੰਦਾ ਰੋਟੀ ਖਾਂਦਾ ਉਹ ਕਿਸਾਨ ਨਾਲ ਜੁੜਿਆ ਹੈਗਾ। ਸੋ ਇਹਦੇ ਬਾਰੇ ਬੜੀ ਛੇਤੀ ਤੋਂ ਛੇਤੀ ਤੁਸੀਂ ਇਹਦਾ ਫੈਸਲਾ ਲਓ, ਬਾਹਰ ਸਾਡੇ ਬੱਚੇ ਇੰਨੀ ਠੰਡ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਦੇ ਬਜ਼ੁਰਗ ਸਾਡੇ ਉੱਥੇ ਬੈਠੇ ਹੈਗੇ ਆ, ਉਹਨਾਂ ਬਾਰੇ ਥੋੜਾ ਜਿਹਾ ਸੋਚੋ, ਦੁੱਖ ਵੀ ਬੜਾ ਹੁੰਦਾ ਹੈਗਾ ਇਹ ਦੇਖ ਕੇ, ਪਰ ਕੀ ਕਰ ਸਕਦੇ ਹਾਂ, ਅਸੀਂ ਤਾਂ ਬੇਨਤੀ ਕਰ ਰਹੇ ਹਾਂ ਇੱਥੋਂ ਬੈਠੇ, ਬਾਕੀ ਅਸੀਂ ਜੋ ਕਰਨਾ ਹੈਗਾ ਮੇਰੇ ਯੂਥ ਵੀਰ ਬੱਚੇ ਜਿਹੜੇ ਹੈਗੇ ਉਹਨਾਂ ਨੂੰ ਇਸੇ ਕਰਕੇ ਅਸੀਂ ਇਹ ਸਿੱਖਿਆ ਦਿੱਤੀ ਹੋਈ, ਭਾਈ ਬੋਲਣ ਤੋਂ ਪਹਿਲਾਂ ਇਨੋਸ਼ ਤੇ ਸ਼ੋਸ਼ ਨਾਲ ਗੱਲ ਕਰੋ, ਵੀ ਮਤਲਬ ਜਵਾਨੀ ਹੈ ਤੁਹਾਡੇ ਕੋਲ, ਹੈ ਨਾ ਜੀ, ਬਸ ਇਹੀ ਅਸੀਂ ਕਹਿ ਸਕਦੇ ਇਹਨਾਂ ਨੂੰ ਜੀ। ਅੱਗੇ ਅਰਦਾਸ ਕਰਦੇ ਮਹਾਰਾਜ ਅੱਗੇ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਜਿਹੜਾ ਅਸੀਂ ਨਾਲ ਚੱਲਦੇ ਹਾਂ ਜੀ। ਬਿਲਕੁਲ, ਥੈਂਕ ਯੂ ਸੋ ਮਚ ਬਖਸ਼ੀਸ਼ ਸਿੰਘ ਜੀ, ਮੈਰੀਲੈਂਡ ਤੋਂ ਤੁਸੀਂ ਸਾਡੇ ਨਾਲ ਜੁੜੇ ਤੇ ਇੰਨਾ ਵਧੀਆ ਮੈਸੇਜ ਸਾਡੇ ਸਾਰਿਆਂ ਵਿਊਅਰਸ ਦੇ ਨਾਲ, ਖਾਸ ਕਰਕੇ ਜੋ ਸਾਡੇ ਨੌਜਵਾਨ ਹਨ, ਜਜ਼ਬਾਤੀ ਹਨ, ਇਹ ਸਾਡਾ ਜਜ਼ਬਾਤੀ ਮੁੱਦਾ ਜ਼ਰੂਰ ਹੈ, ਦਿਲੋਂ ਆਪਾਂ ਇਸ ਚੀਜ਼ ਦੇ ਨਾਲ ਜੁੜੇ ਹੋਏ ਹਾਂ, ਬਟ ਇਹਦੀ ਸਪੋਰਟ, ਇਹਦੀ ਮੈਸੇਜਿੰਗ, ਇਹਦੇ ਵਿੱਚ ਸਾਡਾ ਹਿੱਸਾ ਦਿਮਾਗੀ ਤੌਰ 'ਤੇ ਸਾਨੂੰ ਪਾਉਣਾ ਚਾਹੀਦਾ, ਇਨਵੋਲਵ ਹੋਣਾ ਚਾਹੀਦਾ, ਬਿਕੋਜ਼ ਜਿੰਨੇ ਸਪੋਰਟਰ ਹਨ ਉਨੇ ਤੁਹਾਨੂੰ ਪਿੱਛੇ ਖਿੱਚਣ ਵਾਲੇ ਵੀ ਹੈਗੇ, ਖਾਸ ਕਰਕੇ ਇਸ ਇਸ਼ੂ ਦੇ ਵਿੱਚ। ਗੱਲ ਇਸੇ ਤਰ੍ਹਾਂ ਜਾਰੀ ਰਹੇਗੀ, ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਜੁੜੇ ਰਹੋ, ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ, ਅਤੇ ਸਾਡਾ ਮੁੱਦਾ ਇਹੀ ਹੈ ਕਿ ਕਿਸਾਨਾਂ ਨੂੰ ਇਹ ਬਿੱਲਸ ਵਾਪਸ ਕਰਨੇ ਚਾਹੀਦੇ, ਸਰਕਾਰ ਨੂੰ ਵਾਪਸ ਕਰਨੇ ਚਾਹੀਦੇ, ਨਾ ਕਿ ਸਿਰਫ ਕਿਸਾਨਾਂ ਲਈ ਬਟ ਆਪਾਂ ਕਹਿ ਸਕਦੇ ਹਾਂ ਇੰਡੀਆ ਦੇ ਫਿਊਚਰ ਲਈ। ਅਤੇ ਜੋ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਮੂਵਮੈਂਟ ਅਤੇ ਮੋਮੈਂਟਮ ਬਣਿਆ ਹੋਇਆ ਇਸ ਕੌਜ਼ ਪਿੱਛੇ, ਉਸ ਚੀਜ਼ ਨੂੰ ਸਪੋਰਟ ਕਰਨ ਲਈ ਵੱਖ ਵੱਖ ਟੋਪਿਕਸ 'ਤੇ ਅੱਜ ਗੱਲ ਕਰ ਰਹੇ ਹਾਂ। ਮੈਂ ਓਪਨ ਤੁਹਾਡੇ ਲਈ ਅੱਜ ਦਾ ਡਿਸਕਸ਼ਨ ਰੱਖਿਆ ਤਾਂ ਕਿ ਤੁਸੀਂ ਸਾਡੇ ਨਾਲ ਜੁੜ ਕੇ ਆਪਣੇ ਵਿਚਾਰ ਸਾਂਝੇ ਕਰ ਸਕੋ। ਕੀ ਤੁਸੀਂ ਇਸ ਮੁੱਦੇ 'ਤੇ ਕਹਿਣਾ ਚਾਹੁੰਦੇ ਹੋ, ਕੀ ਤੁਸੀਂ ਮੈਸੇਜ ਸ਼ੇਅਰ ਕਰਨਾ ਚਾਹੁੰਦੇ ਹੋ ਸਾਡੇ ਵਿਊਅਰਸ ਦੇ ਨਾਲ, ਜਿਸ ਤਰ੍ਹਾਂ ਹੁਣੇ ਬ੍ਰੇਕ ਤੋਂ ਪਹਿਲੇ DC ਪ੍ਰੋਟੈਸਟ ਨੂੰ ਲੈ ਕੇ, ਕਿਸ ਤਰ੍ਹਾਂ ਇੱਕ ਵਧੀਆ ਪ੍ਰੋਟੈਸਟ, ਵਧੀਆ ਪੀਸਫੁਲ ਔਰਗਨਾਈਜ਼ਡ ਅੰਦੋਲਨ ਨੂੰ ਇੱਕ ਨੈਗੇਟਿਵ ਤਰੀਕੇ ਦੇ ਨਾਲ ਕੁਛ ਮੀਡੀਆ ਅੱਗੇ ਫੈਲਾ ਰਹੀ ਹੈ, ਉਸ ਚੀਜ਼ 'ਤੇ ਆਪਾਂ ਜ਼ਿਆਦਾ ਟਾਈਮ ਨਹੀਂ ਵੇਸਟ ਕਰਾਂਗੇ, ਬਿਕੋਜ਼ ਤੁਹਾਨੂੰ ਪਤਾ, ਸਾਨੂੰ ਪਤਾ ਕਿ ਮੇਨ ਅੱਜ ਮੁੱਦਾ ਕੀ ਹੈਗਾ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੇ ਵਿੱਚ ਇਸ ਚੀਜ਼ ਕਿਸ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਨੁਕਸਾਨ ਕਰ ਸਕਦੀ ਹੈ ਕੌਜ਼ ਲਈ, ਉਹਦੀ ਗੱਲ ਹੋ ਰਹੀ ਹੈ। ਹੋਰ ਵੱਖ ਵੱਖ ਟੋਪਿਕਸ ਨੂੰ ਡਿਸਕਸ ਕਰਾਂਗੇ ਇਸ ਮੁੱਦੇ ਨੂੰ ਲੈ ਕੇ, ਅਤੇ ਇਹ ਜੋ ਕਿਸਾਨ ਅੰਦੋਲਨ ਹੈ ਕਿਸ ਤਰ੍ਹਾਂ ਇਹਨਾਂ ਨੂੰ ਸਪੋਰਟ ਕੀਤੀ ਜਾ ਸਕਦੀ ਹੈ। ਵਿਊਅਰ ਸਾਡੇ ਨਾਲ ਜੁੜ ਚੁੱਕੇ ਹੈ, ਉਹਨਾਂ ਦੇ ਵਿਚਾਰ ਸੁਣ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਜੋ ਕਿਸਾਨ ਵੀ ਹੈਗਾ ਮੇਰੇ ਵੱਲੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸ਼ਮਿਤਾ ਜੀ ਤੁਹਾਨੂੰ ਵੀ ਬਹੁਤ ਬਹੁਤ ਵਧਾਈ, ਕਿਉਂਕਿ ਤੁਸੀਂ ਬਹੁਤ ਹੀ ਅੱਛੇ ਪ੍ਰੋਗਰਾਮ ਲੈ ਕੇ ਆਉਂਦੇ ਹੋ, ਤੇ ਮੈਨੂੰ ਬੜੀ ਖੁਸ਼ੀ ਹੁੰਦੀ ਤੁਹਾਡੇ ਪ੍ਰੋਗਰਾਮ ਦੇਖ ਕੇ। ਜਿੰਨੇ ਵੀ ਸੋਚੇ ਤੁਸੀਂ ਦੁਨੀਆ ਦੇ ਰੂਬਰੂ ਕਰਦੇ ਹੋ, ਤੇ ਤੁਸੀਂ ਵਧਾਈ ਦੇ ਪਾਤਰ ਹੋ। ਮੇਰੇ ਪਾਸ ਕੋਈ ਸ਼ਬਦ ਨਹੀਂ, ਤਾਂ ਮੈਂ ਥੈਂਕ ਯੂ ਕਹਾਂ, ਪਰ ਮੈਂ ਇਹੀ ਕਹਿ ਸਕਦਾ ਕਿ ਤੁਸੀਂ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਦੀ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ। ਥੈਂਕ ਯੂ ਸਰ। ਤੇ ਹੋਰ ਤੁਹਾਡੀ ਮਿਹਨਤ ਨੂੰ ਚਾਰ ਚੰਦ ਲਾਵੇ। ਹੁਣ ਮੈਂ ਆਪਣੇ ਮੁੱਦੇ ਤੇ ਉਹਨਾਂ ਨੂੰ ਕਿਸਾਨੀ ਮੁੱਦੇ ਦੇ ਉੱਤੇ
मैं एक बेनती करना चाहना अमित शाह ते मोदी सरकार नूं कि मैनू ये नहीं समझ आया मैं टीवी अज ते सारी उम्र टीवी नहीं मैं देखिया मैं भी दस ना कहना टीवी नहीं देखिया मैं सिर्फ करोना ने मैं टीवी दिखाया मैं कभी जिंदगी टीवी नहीं देखिया इस मैनू ये नहीं समझ आया कि मोदी सरकार जां मोदी दे नुमाइंदे जां इस सरकार दे नुमाइंदे रोज दिए दिन कह सकते असी चर्चा करन नूं तैयार हाँ असी चर्चा करन नूं किन्नी क बार चर्चा करनी एक बार दो बार दस बार पंद्रह बार मुड़ के उही राग लापी जाने जब उस देश के बिच उन कानूनों के बिच सारिया गलतियां तुसीं एक्सैप्ट कर चुके हो मंत्री भी सारे एक्सैप्ट कर रहे खेती मंत्री अमित शाह भी गलतियां एक्सैप्ट कर चुके हैं फिर उस अमेंडमेंट का की मतलब रह गया जी। कोई मतलब नहीं मैं तो कोई मतलब नहीं जी का मतलब हैगा मैं एक लैसन प्लैन तैयार की है जब उसका मैं देश ही गलत बनाता तो मैं लैसन प्लैन किसी ने रखूंगा की जब तुहाडे कानून ही गलत आ ते उस कानूनों के बिच उन्हां नूं अमेंडमेंट का कोई मतलब नहीं है उन्हां नूं मुंडो खारज करना चाहिए मैं मोदी सरकार दे अगे अमित शाह जां बाकी उहदे मंत्री सहयोगियों के अंदर बेनती करनी चाहना कि यह गरीब जनता जो कि आके दिल्ली आके बैठी आ इन्ने पब्लिक पूरा इंडिया कि इंडिया के बिच कोई भी दिमाग वाला नहीं बनता किसी को दिमाग नहीं सारे अनपढ़ ही बैठे हाँ तीन महीने अज तक हो गया किसानों नू अपना संघर्ष करदिया नू मावा मेरिया जिहड़ियां 90 साल दी उम्र जा के बैठिया जी इन्हां नू शर्म नहीं आ रही कि इन्हां नू कम से कम तरस करना चाहिए उन्हां दे उत्ते कि असीं इक्को ही राग लापी जाने कि इन्हां दे लाहे बंदा मैं कहना यह टीका मैनू रिएक्शन करता तू कहना तेन फायदेमंद आ मैं कहना मैं टीका रिएक्शन करता तू मैं फायदेमंद जदों किसान ये कह रहे हैं कि यह कानून साढ़े फायदेमंद नहीं आ सानू नुकसान कर दे साड़ी औलाद नू कर दे साड़ियां पीढ़ियां नू नुकसान कर दे तू साडे गल चों मत्थे पाउंदे आ लोकां दे तैनू यही चाहीदा तुहानू यह चाहीदा सोचन पड़दी अपनी सोच नू बदाओ कि दुनिया ने सानू पब्लिक इस तख्त ते बिठाया कद लई इंसाफ देण लई पब्लिक नू इंसाफ देण लई ना कि पब्लिक ने जोरा जरबी जो जबर जनाह कर ली सब ये तो हिटलर ने भी इन्ना जन मेरे ख्याल के जबर जनाह नहीं किया होना जिन्ना पब्लिक ने मोदी सरकार ने जबर जनाह किया हैगा क्यों कि इनू ये नहीं ये अपने ही राग नू लापी जांदा कि ये बाहां उच्चिया कर करके मैं लाहे लाहे बंद अज तक लाहे तीन महीने लाहे बंद पढ़ाउण हो गया लोगों नू पढ़ाओ किसानों नू पढ़ाओ जब लोगों ने किसानों ने सब पढ़ के कानून उन्होंने अगे रख दिते अगे लिया के फिर भी क्यों ये अपनी अड़ी अड़ी लैके बैठे आ इन्हें अपने कुछ भी दर्द नहीं आया एक महाराज की बाणी गांधी एती मार पई कुरलैण तैं की दर्द ना आया फिर भी इन्हें दर्द नहीं इसने आया लोगों का कि तू तो एसिया के बिच हीटरों के बिच कमरिया च बैठा जे बच्चे जे पंजा साल दसा दसा साल आके 90 साल के बुढ़े आके सड़कों के बैठे कद नहीं मैं मोदी नूं पुछना चाहुंदा जां अमित शाह नूं पुछना चाहुंदा हां इह कद नहीं बैठे आ अपने पेट दी खातर आके बैठे आ जी बिल्कुल जे तैनूं इहनां दे पेट दा इन्ना दर्द होवे तूं लोकां नूं कहना मैं सवेर तों लैके शाम भलाई करदा किन्ने किन्ने भलाई दे खोलदा तूं सेंटर खोलदा उह लोकां दी भलाई के टीवी दे उत्ते ही आ ग्राउंड ते जीरो आ तां मैं इक मेहनती बेनती करनी चाहूंगा मोदी नूं मोदी सरकार नूं कि सियाणियां दी कहावत आ सवेर का भुलिया जो शाम को घर वापस आ जाए ना तो भुलिया नहीं कहते भुलिया नहीं कहते जे तुम अपनी गलती मान ली हैगी कानूनों की गलती रह गई हैगी कानूनों कैंसल करके नवे कानून जफे दफेदारियां बिठा के नवे कानून अपने जी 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 थैंक यू सो मच तुहाडी कॉल लई सर आई थिंक जो तुहाडे विचार हन साडे सारयां लई बिल्कुल आपां कह सकदे आ मद्देनज़र हैगे मैं इत्थे कुछ होर कॉलरस तों भी सुनना चाहुंदी हां इस मुद्दे नूं लैके तुहाडे की विचार हन सत श्री अकाल तुसीं ऑन एयर हो हां जी मैं हेलो जी बोल रहे हो उत्थे कोई हां जी तुसीं लाइव ऑन एयर हो दसो तुहाडा की विचार हन मेरे विचार ये हैं जी मैं अशमिता जी नु नाल गल कर रहे हैं कि तुम्हारे नाल कर रहे हैं हां जी मैं अशमिता जी बोल रही हां ते तुसी लाइव पर जब तक बंदा हटदा नहीं बोलने तो फिर हाउ कैन आई स्पीक यू कैन स्पीक सर नो ओके हां मैं गुरदेव सिंह भंगू बोल रहे हैं जी सत श्री अकाल मैं
ਸਤਿ ਸ਼੍ਰੀ ਅਕਾਲ ਜੀ ਅਸ਼ਮਿਤਾ ਜੀ, ਤੁਹਾਡਾ ਇਹ ਪ੍ਰੋਗਰਾਮ ਟਾਈਮ ਤੁਸੀਂ ਥੋੜਾ ਰੱਖਦੇ ਹੋ। ਅਗਰ ਸਾਡੇ ਵਿਊਜ਼ ਪਬਲਿਕ ਦੇ ਵਿਊਜ਼ ਲੈਣੇ ਹੋਣ ਤਾਂ ਮੈਂ ਰਿਕੁਐਸਟ ਕਰੂੰਗਾ ਵੀ ਇਹਦਾ ਟਾਈਮ ਵਧਾ ਦਿੱਤਾ ਜਾਵੇ। ਜੀ। ਦੂਸਰੀ, ਮੈਂ ਤੁਹਾਡੇ ਸਾਰੇ ਸਰੋਤਿਆਂ ਨੂੰ, ਜੋ ਵੀ ਜਸ ਪੰਜਾਬੀ ਦੇ ਸਰੋਤੇ ਇਸ ਟਾਈਮ ਬੋਲਦੇ ਹੈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਫਤਿਹ ਬੁਲਾਉਂਦਾ ਔਰ ਇਹ ਦੱਸਣਾ ਚਾਹੁੰਦਾ ਤੁਹਾਨੂੰ ਵੀ, ਤੇ ਕਿਉਂਕਿ ਇਹ ਜੋ ਕਾਨੂੰਨ ਹੈ ਜਿਨ੍ਹਾਂ ਦੇ ਬਾਰੇ 'ਚ ਐਗੀਟੇਸ਼ਨ ਚੱਲ ਰਹੀ ਹੈ, ਇਹ ਆਪਾਂ ਤਕਰੀਬਨ ਚਾਰ ਮਹੀਨੇ ਤੋਂ ਅਸੀਂ ਬੜਾ ਸੀਰੀਅਸਲੀ ਇਸ ਪਰ ਇਸ ਦੀ ਸੁਣਵਾਈ ਕਰ ਰਹੇ ਹਾਂ। ਹੁਣ 19 ਦਿਨ ਤੋਂ ਸਾਡੇ ਜਿਹੜੇ ਪੰਜਾਬੀ ਹੈ, ਯੂਪੀ ਦੇ ਬੰਦੇ ਵੀ ਹੈ, ਰਾਜਸਥਾਨ ਦੇ ਵੀ ਹੈ, ਹਰਿਆਣੇ ਦੇ ਵੀ ਹੈ ਔਰ ਹੋਰ ਵੀ ਸਟੇਟਸ ਦੇ ਬੰਦੇ ਆ ਜਿਹੜੇ ਕਿ ਐਜੀਟੇਸ਼ਨ ਲਈ ਦਿੱਲੀ ਬੈਠੇ ਆ। ਜੀ। ਮੈਂ ਇਹ ਗੱਲ ਆਪਣੇ ਸਰੋਤਿਆਂ ਨੂੰ ਦੱਸਣਾ ਚਾਹੁੰਦਾ ਕਿ ਇਸ ਦੇ ਕੰਡੇ ਜਿਹੜੇ ਬੀਜੇ ਹੈ ਉਹ ਬੀਜੇ ਤਾਂ ਸਾਡੀਆਂ ਹੀ ਸਰਕਾਰਾਂ ਨੇ ਹੈ, ਜਿਹੜੀਆਂ ਅੱਜ ਤੋਂ ਪਹਿਲਾਂ ਸਰਕਾਰਾਂ ਸੀ ਉਹਨਾਂ ਦੇ ਇਹ ਕੰਡੇ ਬੀਜੇ ਹੋਏ ਆ, ਤੇ ਇਹ ਕੰਡੇ ਬੀਜੇ ਹੋਏ ਆ ਜਿਹੜੇ ਇਹ ਹੁਣ ਚੁਗਣੇ ਸਾਨੂੰ ਪੈ ਰਹੇ ਆ। ਕਿਉਂਕਿ ਮੈਂ ਸਮਝਦਾ ਕਿ ਜਿਹੜੀ ਸਾਡੇ ਪੰਜਾਬ ਦੇ ਵਿੱਚ ਪਹਿਲੀ ਸਰਕਾਰ ਸੀ ਅੱਜ ਤੇ 10 ਸਾਲ ਪਹਿਲਾਂ, ਉਹਦਾ ਵੀ ਇਹ ਬਹੁਤ ਵੱਡਾ ਕਸੂਰ ਹੈ ਤੇ ਹੁਣ ਦੀ ਸਰਕਾਰ ਦਾ ਵੀ ਬਹੁਤ ਵੱਡਾ ਕਸੂਰ ਹੈ। ਉਹ ਵੀ ਇਹ ਜਿਹੜੇ ਹੈਗੇ ਕਾਨੂੰਨਾਂ ਦੀ ਨੀਂਹ ਉਹਨਾਂ ਨੇ ਰੱਖੀ ਹੈ। ਮੈਂ ਇੱਕ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਉਹਨਾਂ ਨੇ ਤਾਂ ਸਿਰਫ ਨੀਂਹ ਰੱਖੀ ਸੀ ਜਾਂ ਉਹਨਾਂ ਨੇ ਆਈਡੀਆ ਲਿਆਂਦਾ ਸੀ ਪਰ ਉਹਨਾਂ ਨੇ ਉਸ ਪਰ ਕੋਈ ਕੰਮ ਨਹੀਂ ਕਰਿਆ। ਹੁਣ ਮੋਦੀ ਸਰਕਾਰ ਨੇ ਬਿਨਾਂ ਕਿਸੇ ਦੀ ਸਲਾਹ ਲਏ ਤੱਤ ਭੜੱਤ ਦੇ ਵਿੱਚ ਕਰੋਨਾ ਦੇ ਹੁੰਦੇ ਹੋਏ ਇਹ ਕਾਨੂੰਨ ਨੂੰ ਇਹਦਾ ਆਰਡੀਨੈਂਸ ਲਿਆ ਕੇ ਇਸ ਦਾ ਕਾਨੂੰਨ ਬਣਾ ਦਿੱਤਾ, ਜਿਹੜਾ ਕਿ ਕਾਨੂੰਨੀ ਤੌਰ ਤੇ ਜੇ ਆਪਾਂ ਦੇਖਿਆ ਜਾਵੇ, ਜੇ ਬਿਲਕੁਲ ਅਸਲੀਅਤ ਵਿੱਚ ਦੇਖਿਆ ਜਾਵੇ ਤਾਂ ਜਦੋਂ ਕੋਈ ਦੇਸ਼ ਦੇ ਵਿੱਚ ਐਮਰਜੈਂਸੀ ਹੋ ਉਸ ਵੇਲੇ ਆਰਡੀਨੈਂਸ ਪਾਸ ਕੀਤਾ ਜਾਂਦਾ, ਕਿਉਂਕਿ ਪਾਰਲੀਮੈਂਟ ਹੋ ਸਕਦਾ 2 ਮਹੀਨੇ ਨੂੰ ਬੈਠੇ, 3 ਮਹੀਨੇ ਨੂੰ ਬੈਠੇ, ਪਰੰਤੂ ਇਹਨਾਂ ਨੇ ਬਿਨਾਂ ਸੋਚੇ ਸਮਝੇ ਆਰਡੀਨੈਂਸ ਲਿਆ ਕੇ ਤੇ ਇਸ ਦਾ ਕਾਨੂੰਨ ਬਣਾ ਦਿੱਤਾ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਕੋਵਿਡ ਚੱਲ ਰਿਹਾ। ਪਰੰਤੂ ਇਹਨਾਂ ਦੇ ਮਨਸੂਬੇ ਸਾਫ਼ ਨਹੀਂ ਸੀ, ਇਸ ਕਰਕੇ ਇਹ ਕਾਨੂੰਨ ਲਿਆਂਦਾ। ਹੁਣ ਗੱਲ ਇਹ ਰਹਿ ਗਈ ਹੈ ਕਿ ਜੋ ਕੁਛ ਅੱਜ ਤੱਕ ਹੋਇਆ ਉਹ ਸਰਕਾਰ ਨੇ ਮੰਨ ਲਿਆ ਕਿ ਸਾਡੇ ਤੋਂ ਇਹ ਕਮੀਆਂ ਰਹੀਆਂ, ਅਸੀਂ ਇਹ ਕਮੀਆਂ ਦੂਰ ਕਰ ਦਿੰਦੇ ਹਾਂ, ਪਰ ਉਹਨਾਂ ਨੇ MMP ਜੋ MSP ਹੈ ਉਸ ਪਰ ਕੋਈ ਨਵਾਂ ਕਾਨੂੰਨ ਲਿਆਉਣ ਦੀ ਗੱਲ ਨਹੀਂ ਆਖੀ। ਜੀ। ਸਾਡੇ ਭਰਾਵਾਂ ਨੂੰ ਅਮੈਰੀਕਨ ਭਰਾ ਜਿਹੜੇ ਹਿੰਦੁਸਤਾਨੀ ਇੱਥੇ ਰਹਿੰਦੇ ਆ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਸਰਕਾਰ ਸੈਂਟਰ ਦੀ ਸਰਕਾਰ ਉੱਥੇ ਦੀ ਉੱਥੇ ਹੀ ਖੜੀ ਹੈ, ਪਰੰਤੂ ਉਹ ਕਿਸਾਨਾਂ ਤੇ ਦਬਾਅ ਪਾ ਰਹੇ ਹੈ ਕਿ ਇਹ ਬੱਚਿਆਂ ਨੂੰ ਲੇਡੀਜ਼ ਨੂੰ ਭੇਜ ਦੇਣ ਇੰਨੀ ਉਹਦੇ ਵਿੱਚ ਸਰਦੀ ਦੇ ਵਿੱਚ ਨਾ ਬਿਠਾਉਣ। ਮੈਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਅਗਰ ਤੁਹਾਨੂੰ ਸੈਂਟਰ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਅਗਰ ਤੁਹਾਨੂੰ ਇਹਨਾਂ ਪਰ ਇੰਨਾ ਦਰਦ ਹੈ ਤੁਸੀਂ ਇੱਕ ਗੱਲ ਕਿਉਂ ਨਹੀਂ ਮੰਨ ਲੈਂਦੇ ਕਿ ਕਾਨੂੰਨਾਂ ਨੂੰ ਇਸ ਨੂੰ ਖਾਰਜ ਕਰਕੇ ਤੁਸੀਂ ਜੇ ਲਿਆਉਣਾ ਵੀ ਹੈ ਇੱਕ ਨਵਾਂ ਕਾਨੂੰਨ ਤੁਸੀਂ ਯੂ ਵਾਂਟ ਟੂ ਰਿਫੋਰਮ ਇਸ ਦੇ ਇਸ ਨੂੰ ਖਤਮ ਕਰਕੇ ਆਪਣੇ ਕਿਸਾਨਾਂ ਨੂੰ ਬੁਲਾ ਕੇ ਉਹਨਾਂ ਦੀਆਂ ਗੱਲਾਂ ਸੁਣ ਕੇ ਇਹ ਫਿਰ ਦੁਬਾਰਾ ਕਾਨੂੰਨ ਬਣਾ ਦਿਓ। ਜੀ। ਇਹ ਕਾਨੂੰਨ ਤੁਹਾਨੂੰ ਰੱਦ ਕਰ ਦੇਣਾ ਚਾਹੀਦਾ। ਪਰੰਤੂ ਜਿਵੇਂ ਕਿ ਪਹਿਲਾਂ ਹੋਇਆ ਆਪਣੇ ਮੋਦੀ ਸਰ ਆਪਣਾ ਹੱਥ ਨਹੀਂ ਛੱਡਦੇ, ਕਿਉਂਕਿ ਹੱਥ ਕਰਨਾ ਚੰਗੀ ਗੱਲ ਨਹੀਂ। ਇਹ ਸਰਕਾਰ ਹੈ, ਇਹਨਾਂ ਨੂੰ ਫਰਕ ਦਿਲ ਦਿਖਾਉਣੀ ਚਾਹੀਦੀ ਹੈ। ਸਰਕਾਰ ਕੋਲ ਬਹੁਤ ਕੁਛ, ਕਿਸੇ ਵੀ ਬੰਦੇ ਤੋਂ ਗਲਤੀ ਹੋ ਸਕਦੀ ਹੈ, ਪਰੰਤੂ ਆਪਣਾ ਹੱਥ ਨਹੀਂ ਰੱਖਣਾ ਚਾਹੀਦਾ। ਇਹ ਉਹਦੀਓ ਜਨਤਾ, ਉਹਨਾਂ ਨੇ ਫਿਰ ਵੀ ਪੰਜਾਬ ਵਿੱਚ ਰਾਜ ਕਰਨਾ, ਉਹਨਾਂ ਨੇ ਆਪਣੇ ਨੁਮਾਇੰਦੇ ਵੀ ਬਣਾਉਣੇ ਆ,
मैं तो ये रिक्वेस्ट करूंगा भी जिन्नी अपने भाजपा के मैंबर हैं, भाजपा के जिन्ने भी पंजाब दे विच कारकुन हैं या जिन्नी भी उन्हां दी तादाद है, वो सारे ही मोदी सर नूं जाके रिक्वेस्ट करन कि तुसी एक गल मन लो कि यह ताही कानून वापस हो सकता है जे आते कानून प्रेजेंट कानून नूं असी रद्द कर दईए। अदरवाइज इत्थे बहुत ज्यादा खतरा है, खतरा पैदा भी हो सकता है, उसका इलाज बिल्कुल कुछ नहीं होना। इस यह कानून जेड़े कानून जेड़े साडे किसान दे लीडर हैं वो बहुत बार कह चुके हैं कि जेड़ी सुप्रीम कोर्ट है यह मोदी सर दे दवा हेठ कम कर दी है। इस ही करके असी अंदोलनकारी है सुप्रीम कोर्ट दे विच जाना नहीं चाहते। उन्हां नूं ऑलरेडी पता है कि जे असी सुप्रीम कोर्ट दे विच जाने हैं तां साडे साडी पिटीशन रद्द हो जाएगी। कोई हल नहीं है, कोई हल नहीं है। थैंक यू सो मच। हां जी जी, कोई हल नहीं है। इस करके ओह सुप्रीम कोर्ट दा दरवाजा उन्हां ने नहीं खड़काया, परंतु जिन्हां ने खड़कवाया है या सरकार ने खड़कवाया या किसी होर ने करी है, ओदी 16 तरीक नूं सुनवाई हो रही है, जिदे विच सानू एक खदशा है कि सुप्रीम कोर्ट इन्हां आंदोलनकारियां दे खिलाफ वर्डिक्ट लेगी। मैनूं एक खदशा है क्योंकि मोदी सर दी दुआ हेठ सुप्रीम कोर्ट करदी है, उस तों किथों पता लगदा है, क्योंकि सुप्रीम कोर्ट दा चीफ जस्टिस रिटायर होने तो बाद राज्य सभा का मैंबर बना। मैं ये पूछना चाहना है सुप्रीम कोर्ट के रिटायर्ड जज नू कि क्या गल राज्य सभा की सीट सुप्रीम कोर्ट के चीफ जस्टिस नालों वड्डी है कि छोटी है जी। सो साडे जेड़े जुडिशियरी दे कह लो, एग्जीक्यूटिव दे कह लो या होर होर कह लो, वो भी मैं ये समझना है कि परमात्मा नूं जान के राजी नहीं, परमात्मा दे अधीन होके कम नहीं करना चाहते, इन्हां दा ढिड भरदा नहीं है। थैंक यू सो मच। पिछलियां इलेक्शनां दे विच भी इक साडे कोल इहो जी मिसाल है कि जिहड़ा चीफ ऑफ द आर्मी स्टाफ सी उसने भी रिटायर होके अपने कॉमेंट्स जरूर सांझे करो, बट उन्होंने थोड़ा छोटा रखो ताकि सारियां नूं बोलन दा मौका मिले। बट कॉलर ने एक बहुत इंपॉर्टेंट इत्थे बहुत ही आप कह सकते अहम पॉइंट चुकिया है कि जिस कंट्री दे विच चैक्स एंड बैलेंसिस नहीं हन, डेमोक्रेसी किस तरह हो सकती है, वो एक फेयर तरीके किस तरह अपने सिटीजन रिप्रजेंट कर सकती है। सुप्रीम कोर्ट का जो मामला हैगा किसान अंदोलन दे विच किस तरह इनवॉल्व हो रहे, ये भी गल करांगे ब्रेक तो उस पार। ब्रेक तो बाद सारे का स्वागत। अज प्रोग्राम विच मैं तुहाडे तो सुनना चाहनी हां, मंडे दा दिन है, हफ्ता आपां नवां शुरू कर रहे हां, ते मैं तुहाडे विचार इस मंच ते बिल्कुल रख के व्यूअर्स दे नाल भी सांझी करना चाहनी हां। गल हो रही है ऑफकोर्स किसान अंदोलन नूं लै के, वक्ख वक्ख टॉपिक्स नूं आपां डिस्कस कर रहे हां, किस तरह इस मूवमेंट नूं रोकण दी तोड़न दी कोशिश हो रही है, जिथे साडी यूथ साडे बजुर्ग साडी जनानियां बच्चे सारे इकट्ठे हो के इस मूवमेंट दे विच अपना हिस्सा पा रहे हन। कुछ इहो जिहे एक्टर्स हन जो इस पीसफुल अंदोलन नूं किसी होर ही नज़रिए दे नाल पेश कर रहे है, उहदे बारे भी गल हो रही है, किस तरह सरकार नूं इस चीज़ ते अगे वधना चाहिए दा, उहदी भी गल हो रही है, ते तुसीं अपने विचार साडे नाल सांझे कर रहे हो। सत श्री अकाल, तुसीं ऑन एयर हो। हैलो, सत श्री अकाल रश्मिता जी। सत श्री अकाल जी, कौन बोल रहे हो? मैं अकाल सिंह बोल रहा सीगा जी। सत श्री अकाल। सत श्री अकाल जी, दसो तुहाडा की विचार है? ਸ਼ਮਿਤਾ ਜੀ, ਮੈਂ ਥੋੜੇ ਦਿਨ ਪਹਿਲੇ ਨਾ ਇੱਕ ਵਟਸਐਪ ਦੇ ਉੱਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਸੀ ਕਾਫੀ ਜ਼ਿਆਦਾ, ਉਹਦੇ ਵਿੱਚ ਇਹ ਸ਼ੋਅ ਹੋ ਕੀਤਾ ਜਾ ਰਿਹਾ ਸੀ ਕਿ ਜਿੱਦਾਂ ਯੂਕੇ ਦੇ ਵਿੱਚ ਇੱਕ ਕਾਨਫਰੰਸ ਹੋ ਰਹੀ ਸੀ ਸੋਫਟਵੇਅਰ ਇੰਜੀਨੀਅਰ ਸੀ, ਤੇ ਉਹਦੇ ਵਿੱਚ ਇੱਕ ਜਿਹੜਾ ਅਮਰੀਕਨ ਸੋਫਟਵੇਅਰ ਇੰਜੀਨੀਅਰ ਸੀ ਜਿਹੜਾ ਕਿ ਇਸ ਗੱਲ ਦਾ ਦਾਅਵਾ ਕਰਦਾ ਹੈ ਵੀ ਜਿਹੜੇ ਈਵੀਐਮ ਨੂੰ ਜਿਹੜਾ ਹੈਗਾ ਵੀ
ਕਿਸੇ ਤਰ੍ਹਾਂ ਮੋਟੀਵੇਟ ਯਾਨੀ ਉਹਨੂੰ ਚੇਂਜਸ ਦਿਆ ਕੇ ਸੌਫਟਵੇਅਰ ਦੇ ਵਿੱਚ ਉਹਨੂੰ ਇਹ ਕੀਤਾ ਜਾ ਸਕਦਾ ਵੀ ਓਨਲੀ ਵੋਟ ਫੋਰ ਦਿਸ ਪਰਸਨ। ਸੋ ਉਹਦੇ ਵਿੱਚ ਉਹ ਆਦਮੀ ਔਰ ਉਹਨੇ ਇਹ ਵੀ ਦਾਅਵਾ ਕੀਤਾ ਵੀ ਜਿੰਨੇ ਵੀ ਤਕਰੀਬਨ ਉਸ ਕੰਟੈਕਟ ਦੇ ਵਿੱਚ ਆਦਮੀ ਸੀ ਉਹਨਾਂ ਦੇ ਵਿੱਚ ਕੁਛ ਆਦਮੀਆਂ ਦਾ ਤਾਂ ਮਤਲਬ ਵੀ ਉਹ ਮਾਰ ਦਿੱਤਾ ਗਿਆ, ਚਾਹੇ ਉਹ ਦਾਅਵਾ ਇਹ ਕਰਦਾ ਹੈ ਨਾ ਵੀ ਮੈਨੂੰ ਮਰਡਰ ਕਰਤਾ ਗਿਆ। ਔਰ ਇਹ ਵੀ ਜਿਸਲੇ ਤੋਂ ਨਿਊਯਾਰਕ ਤੋਂ ਇਹਨੇ ਯੂਕੇ ਕਾਨਫਰੰਸ ਦੇ ਵਿੱਚ ਜਾਣਾ ਸੀ ਤੇ ਉਹਦੇ ਉੱਤੇ ਵੀ ਅਟੈਕ ਹੋਇਆ, ਬਟ ਸਮ ਹੋ ਹੀ ਰੀਚਡ ਦੇਅਰ। ਇਹ ਜਿਹੜੀ ਵੀਡੀਓ ਹੈਗੀ ਆ ਤੇ ਜੇ ਸੱਚੀ ਹੈਗੀ ਆ ਤੇ ਇਟਸ ਰੀਅਲੀ ਬੜੀ ਉਹ ਮਤਲਬ ਫਿਕਰ ਦੀ ਗੱਲ ਹੈ ਸਾਰੇ ਡੈਮੋਕ੍ਰੈਟਿਕ ਕੰਟਰੀਜ਼ ਦੇ ਲਈ। ਇੱਦਾਂ ਦੀ ਵੀ ਗੱਲ ਵੀ ਹੋ ਸਕਦੀ ਕਿਸੇ ਕੰਟਰੀ ਦੇ ਵਿੱਚ ਵੀ ਈਵੀਐਮ ਨੂੰ ਅਸੀਂ ਮੈਨੀਪੁਲੇਟ ਕਰ ਸਕਦੇ ਹਾਂ। ਤੇ ਇੱਕ ਦੂਸਰੀ ਗੱਲ ਮੇਰੇ ਵਿੱਚ ਇਹ ਮਨ ਦੇ ਵਿੱਚ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਇਹ ਮੁੱਦਾ ਚੱਲ ਰਿਹਾ ਹੈਗਾ ਕਿਸਾਨਾਂ ਦਾ, ਤੇ ਇੱਕ ਮੇਰੇ ਆਪਣੇ ਵਿਚਾਰ ਹੈਗੇ ਵੀ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਜਾਂ ਹੋਰਨਾਂ ਸਟੇਟਾਂ ਦੇ ਵਿੱਚ ਇੱਕ ਲਾਅ ਹੈਗਾ ਵੀ ਕੋਈ ਬਾਹਰਲੀ ਸਟੇਟ ਦਾ ਜਿਹੜਾ ਆਦਮੀ ਜਿਹੜਾ ਉੱਥੇ ਦਾ ਜੰਪਲ ਨਹੀਂ ਹੈਗਾ ਉੱਥੇ ਜ਼ਮੀਨ ਨਹੀਂ ਖਰੀਦ ਸਕਦਾ। ਤੇ ਇਸ ਲਈ ਵੀ ਮੇਰੇ ਮਨ ਦੇ ਵਿੱਚ ਵੀ ਕਿਉਂ ਨਹੀਂ ਪੰਜਾਬ ਸਟੇਟ ਜਿਹੜੀ ਹੈਗੀ ਜਿੱਦਾਂ ਹੁਣ ਕਾਂਗਰਸ ਹੈ ਜਾਂ ਜਿਹੜੇ ਵੀ ਹੈਗੇ ਉਹ ਇਹ ਇੱਕ ਲਾਅ ਆਪਣੀ ਅਸੈਂਬਲੀ 'ਚ ਪਾਸ ਕਰਨ ਵੀ ਕੋਈ ਵੀ ਬਾਹਰਲੀ ਬਾਹਰ ਹੋਰ ਆਦਮੀ ਜਿਹੜਾ ਪੰਜਾਬੀ ਨਹੀਂ ਹੈਗਾ ਪੰਜਾਬ 'ਚ ਨਹੀਂ ਕੁਛ ਖਰੀਦ ਸਕਦਾ, ਕੋਈ ਲੈਂਡ ਨਹੀਂ ਖਰੀਦ ਸਕਦਾ। ਉਹ ਜੇ ਇੱਦਾਂ ਦਾ ਕੋਈ ਲਾਅ ਹੋ ਜਾਏ ਤੇ ਇਸ ਲਾਅ ਨੂੰ ਜਿਹੜੇ ਇੱਕ ਕਾਨੂੰਨ ਹੈਗੇ ਇਹਨਾਂ ਦੇ ਵਿੱਚ ਕੁਛ ਠੱਲ ਪਾਈ ਜਾ ਸਕਦੀ ਹੈ। ਤੇ ਇੱਕ ਹੋਰ ਹੈਗੀ ਮੇਰੇ ਮਨ ਦੇ ਵਿੱਚ ਖਜਦਾ ਵੀ ਜਿਸ ਤਰ੍ਹਾਂ ਹੁਣ ਉਹ ਗੌਰਮੈਂਟ ਅੜੀ ਪਈ ਆ ਤੇ ਵੀ ਸ਼ੁੱਡ ਬੀ ਪ੍ਰਿਪੇਅਰ ਫੋਰ ਵਰਸਟ। ਤੇ ਉਹਦੇ ਲਈ ਜੇ ਕੱਲ ਨੂੰ ਫੋਰਸ ਕਰਦੇ ਫੋਰਸੀਬਲੀ ਸਾਡੀਆਂ ਭੈਣਾਂ ਮਾਵਾਂ ਬੱਚੇ ਹੋਰ ਜਵਾਨ ਬੱਚੇ ਵੀ ਉੱਥੇ ਹੈਗੇ ਆ ਜਿਸ ਤਰ੍ਹਾਂ ਕਿ ਖਬਰਾਂ ਲੱਗ ਰਹੀਆਂ ਤੇ ਉਹ ਫੋਰਸ ਵੀ ਯੂਜ਼ ਕਰ ਸਕਦੇ। ਜੇ ਉਹ ਫੋਰਸ ਯੂਜ਼ ਕਰਦੇ ਫੋਰਸੀਬਲੀ ਰਿਮੂਵ ਕਰਨ ਦੀ ਜੋ ਕੋਸ਼ਿਸ਼ ਕਰਦੇ ਆ ਤੇ ਅਸੀਂ ਬਾਹਰਲੇ ਲੋਕ ਬੈਠੇ ਕਿਸ ਤਰ੍ਹਾਂ ਆਪਣੇ ਜਿਹੜੇ ਰਿਪ੍ਰੈਜ਼ੈਂਟੇਟਿਵਸ ਹੈਗੇ ਉਹਨਾਂ ਤੋਂ ਜੋ ਸਭ ਨੂੰ ਰੋਕ ਸਕਾਂਗੇ ਕਿ ਨਹੀਂ ਰੋਕ ਸਕਾਂਗੇ। ਬਿਲਕੁਲ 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 ਸੋ ਗੁੱਡ, ਆਮ ਸੋ ਗਲੈਡ, ਥੈਂਕ ਯੂ ਸੋ ਮਚ ਜੀਤ ਸਿੰਘ ਅਕਾਲ ਸਿੰਘ ਜੀ, ਤੁਸੀਂ ਕਾਲ ਕੀਤੀ ਸਾਨੂੰ। ਅਕਾਲ ਜੀ, ਤੁਸੀਂ ਇਹ ਪੁਆਇੰਟ ਚੁੱਕਿਆ ਕਿ ਅਗਰ ਇਹ ਚੀਜ਼ ਹੋਰ ਆਪਾਂ ਕਹਿ ਸਕਦੇ ਹਾਂ ਮਾੜੇ ਤਰੀਕੇ ਨਾਲ ਅੱਗੇ ਵੱਧਦੀ ਹੈ, ਜੋ ਸਾਡੇ ਉੱਥੇ ਗਰਾਊਂਡ 'ਤੇ ਬੈਠੇ ਹਨ ਉਹਨਾਂ 'ਤੇ ਕੀ ਬੀਤ ਸਕਦੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਪ੍ਰੋਟੈਕਟ ਕਰ ਸਕਦੇ ਹਾਂ, ਇੱਥੇ ਬੈਠੇ ਹੋਏ ਕਿਸ ਤਰ੍ਹਾਂ ਆਪਣਾ ਇਨਫਲੂਐਂਸ ਅਤੇ ਆਪਣੀ ਜੋ ਪਾਵਰ ਹੈਗੀ ਸਾਡੇ ਇਲੈਕਟਿਡ ਅਫੀਸ਼ਲਸ ਉੱਤੇ ਉਸ ਚੀਜ਼ ਨੂੰ ਕਿਸ ਤਰ੍ਹਾਂ ਆਪਾਂ ਕਿਸਾਨਾਂ ਨੂੰ ਸਪੋਰਟ ਅਤੇ ਪ੍ਰੋਟੈਕਟ ਕਰਨ ਲਈ ਇਸ ਵੇਲੇ ਯੂਜ਼ ਕਰ ਸਕਦੇ ਹਾਂ। ਇਹਦੇ ਬਾਰੇ ਵੀ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਫ਼ਤੇ ਤੁਹਾਡੇ ਨਾਲ ਪ੍ਰੋਗਰਾਮਿੰਗ ਲੈ ਕੇ ਆ ਰਹੀ ਹਾਂ ਕਿ ਤੁਸੀਂ ਕਿਸ ਤਰ੍ਹਾਂ ਆਪਣੇ ਇਲੈਕਟਿਡ ਅਫੀਸ਼ਲਸ ਦੇ ਨਾਲ ਇੱਥੇ ਦੇ ਤੁਹਾਡੇ ਅਮੈਰੀਕਨ ਪੋਲੀਟੀਸ਼ਨ, ਜੇ ਤੁਸੀਂ ਕੈਨੇਡਾ ਬੈਠੇ ਹੋ ਤੁਹਾਡੇ ਕੈਨੇਡੀਅਨ ਪੋਲੀਟੀਸ਼ਨਸ ਉਹਨਾਂ ਦੇ ਨਾਲ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਪ੍ਰੈਸ਼ਰ ਪਾ ਕੇ ਉਹਨਾਂ ਦੇ ਵੱਲੋਂ ਇੱਕ ਅਫੀਸ਼ਲ ਤੌਰ 'ਤੇ ਕਿਸਾਨਾਂ ਦੀ ਸਪੋਰਟ ਕਰ ਸਕਦੇ ਹੋ। ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈ ਰਿਹਾ ਸਾਡੇ ਕਾਲਰਸ, ਮੈਂ ਇੱਕ ਵਾਰੀ ਫਿਰ ਬੇਨਤੀ ਕਰਦੀ ਹਾਂ ਪਲੀਜ਼ ਸਾਡੇ ਨਾਲ ਜੁੜੇ ਰਹੋ, ਤੁਹਾਡੀ ਕਾਲ ਜ਼ਰੂਰ ਚੁੱਕਾਂਗੇ। ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ। ਅੱਜ ਮੰਡੇ ਦਾ ਦਿਨ, ਤੁਹਾਡਾ ਦਿਨ, ਤੁਸੀਂ ਕਾਲ ਕਰਕੇ ਆਪਣੇ ਵਿਊ ਸਾਡੇ ਨਾਲ ਸਾਂਝੇ ਕੀਤੇ, ਕੁਛ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ ਸੁਨੀਤਾ ਜੀ, ਸਤਿ ਸ਼੍ਰੀ ਅਕਾਲ ਬੱਚੇ। ਸਤਿ ਸ਼੍ਰੀ ਅਕਾਲ ਜੀ, ਦੱਸੋ। ਹਾਂਜੀ, ਮੇਰੇ ਮਨ ਦੇ ਵਿੱਚ ਕੁਐਸਚਨ ਤੇ ਹਰ ਵੇਲੇ ਆ ਹੀ ਜਾਂਦੇ ਆ, ਕੋਈ ਨਾ ਕੋਈ ਆਪਾਂ ਜਦੋਂ ਦੇਖਦੇ ਆ ਸੁਣਦੇ ਆ ਸਾਰਾ ਦਿਨ, ਸਾਡੀ ਵੀ ਆਪਣੇ ਸਾਰਿਆਂ ਦੀ ਉਧਰ ਹੀ ਲਿਵ ਲੱਗੀ ਹੋਈ ਆ ਹੁਣ ਜੀ, ਬਿਲਕੁਲ। ਤੇ ਪਰਮਾਤਮਾ ਭਲਾ ਹੀ ਕਰੂਗਾ, ਬਸ ਪਰਮਾਤਮਾ ਤੇ ਵਿਸ਼ਵਾਸ ਆ ਕਿ ਪਰਮਾਤਮਾ ਸੱਚ ਦਾ ਹਮੇਸ਼ਾ ਸਾਥ ਦਿੰਦਾ ਏ, ਤੇ ਸ਼ਕਤੀ ਵੀ ਪਰਮਾਤਮਾ ਦੀ ਦਿੱਤੀ ਹੋਈ ਹੁੰਦੀ ਆ। ਆਪਣੇ ਭੈਣਾਂ ਵੀਰਾਂ ਨੂੰ ਉੱਥੇ ਬੱਚਿਆਂ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਧੰਨ ਹਨ ਜਿਹੜੇ ਕਿ ਉੱਥੇ ਬੈਠੇ ਹਨ, ਜਿਹੜੇ ਕਿ ਉਸੇ ਗੱਲਾਂ ਦੇ ਉੱਤੇ ਉਹਨਾਂ ਦੀ ਗੱਲ ਸੁਣ ਵੀ ਰਹੇ ਹਨ, ਇੰਨਾ ਕੰਟਰੋਲ ਕਰਕੇ ਆਪਣੇ ਆਪ ਨੂੰ ਸਿਰਫ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਰਹੇ ਹਨ। ਤੇ ਫਿਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਉੱਥੋਂ ਸਾਨੂੰ ਅੱਗੇ ਵੀ ਵਧਣਾ ਚਾਹੀਦਾ ਹੈ ਗੱਲਾਂ ਦੇ ਵਿੱਚ, ਕਿ ਮੋਦੀ ਨੂੰ ਇਹ ਕਿਹਾ ਜਾਵੇ, ਜਿਹੜੇ ਮੰਤਰੀ ਆ ਉਹਨਾਂ ਨੂੰ ਕਿਹਾ ਜਾਵੇ ਤੁਹਾਡੇ ਬੱਚੇ ਤੇ ਸਾਡੇ ਬੱਚੇ ਇੱਕ ਬਰਾਬਰ ਹੀ ਆ, ਅਸੀਂ ਤੁਸੀਂ ਸਾਡੇ ਜਿਹੜੇ ਇਹ ਕਾਨੂੰਨ ਬਣਾਏ ਆ ਨਾ ਸਾਡੇ ਵਾਸਤੇ ਇਹ ਜ਼ਹਿਰ ਦੇ ਬਰਾਬਰ ਆ, ਤੇ ਅਸੀਂ ਜ਼ਹਿਰ ਨਹੀਂ ਖਾਵਾਂਗੇ।
ਤੇ ਜੇ ਇਹੀ ਜ਼ਹਿਰ ਤੁਸੀਂ ਆਪਣੇ ਬੱਚਿਆਂ ਨੂੰ ਦਿਓ ਜੀ, ਸਦਾ ਕਿਸੇ ਦਾ ਰਾਜ ਨਹੀਂ ਰਹਿੰਦਾ ਗਾ, ਸਦਾ ਕੁਛ ਵੀ ਨਹੀਂ ਰਹਿੰਦਾ ਗਾ। ਪਰ ਮੈਂ ਆਪਣੇ ਇਹ ਵੀ ਡਰਦੇ ਹਾਂ ਵੀ ਇਹਦੇ ਵਿੱਚ ਕੋਈ ਸਾਡਾ ਨੁਕਸਾਨ ਨਾ ਹੋਵੇ, ਕਿਉਂਕਿ ਹਮੇਸ਼ਾ ਹੀ ਸਿੱਖਾਂ ਨੂੰ ਕੁਛ ਨਾ ਕੁਛ ਸਾਡੇ ਪੰਜਾਬੀਆਂ ਨੂੰ ਚੱਲਣਾ ਪੈਂਦਾ ਹੈ ਜੀ। ਤੇ ਇਸ ਲਈ ਪਰਮਾਤਮਾ ਦੇ ਅੱਗੇ ਇਹ ਵੀ ਕਰਦੇ ਹਾਂ ਕਿ ਉਹਨਾਂ ਨੂੰ ਸਮਰਥ ਬਖਸ਼ੇ ਜੀ। ਪਰ ਇਹ ਜਿਹੜੀ ਮੋਦੀ ਦਾ ਹੈਗਾ ਨਾ, ਇਹ ਕਹਿੰਦੇ ਜਿਹੜਾ 370 ਵੀ ਲਗਾਇਆ ਸੀ, ਇਹ ਉਸੇ ਕਰਕੇ ਲਗਾਇਆ ਗਿਆ ਕਿ ਉੱਥੇ ਜਾ ਕੇ ਇਹ ਆਪਣੇ ਹੋਟਲ ਵਗੈਰਾ ਸਾਰਾ ਕੁਛ ਉੱਥੇ ਜ਼ਮੀਨ ਖਰੀਦ ਸਕਣ, ਉੱਥੇ ਆਪਣਾ ਇਹ ਵਧਾ ਸਕਣ ਕਾਰਪੋਰੇਟ। ਹਾਂਜੀ ਹਾਂਜੀ, ਤੇ ਆਪਣੇ ਪੰਜਾਬ ਦੇ ਵਿੱਚ ਵੀ ਉਹੀ ਮੁੱਦਾ ਇੱਧਰ ਹੈਗਾ ਹੈ ਜੀ ਬਿਲਕੁਲ। ਤੇ ਉਧਰ ਤਾਂ ਇਹਦਾ ਚੱਲ ਗਿਆ, ਹੁਣ ਇਧਰਲੇ ਵਾਸਤੇ ਆਪਾਂ ਸਾਰੇ ਖੜੇ ਹੋਏ ਆ ਕਿ ਪਰਮਾਤਮਾ ਬਸ ਸਾਨੂੰ ਸਾਰਿਆਂ ਨੂੰ ਇਹ ਸ਼ਕਤੀ ਦੇਵੇ, ਸਹਿਣ ਸ਼ਕਤੀ ਵੀ ਦੇਵੇ। ਪਰ ਮੇਰੇ ਗੱਲ ਦੇ ਵਿੱਚ ਇੰਨੀਆਂ ਦਿਮਾਗ ਦੇ ਵਿੱਚ ਗੱਲਾਂ ਆਉਂਦੀਆਂ ਕਿ ਮੈਂ ਉੱਥੇ ਜਾਵਾਂ, ਮੈਂ ਸਿਟੀ ਜਾਣਾ। ਮੈਂ ਆਪਣੇ ਹਸਬੈਂਡ ਨੂੰ ਕੱਲ ਹੀ ਕਹਿ ਰਹੀ ਸੀਗੀ ਕਿ ਮੇਰਾ ਪੁੱਛੋ ਕਿ ਮੈਂ ਜਾ ਸਕਦੀ ਹਾਂ ਕਿ ਨਹੀਂ ਜਾ ਸਕਦੀ ਜੀ। ਬੀਬੀ ਜੀ, ਤੁਹਾਡਾ ਹੌਸਲਾ ਸਾਡੇ ਸਾਰਿਆਂ ਨੂੰ ਬੁਲੰਦ ਕਰ ਰਿਹਾ ਕਿ ਅਗਰ ਤੁਸੀਂ ਜਾਣ ਨੂੰ ਉੱਥੇ ਤਿਆਰ ਹੋ ਤੇ ਸਾਡੇ ਸਾਰਿਆਂ ਲਈ ਤਾਂ ਆਪਾਂ ਕਹਿ ਸਕਦੇ ਹਾਂ ਇਸ ਚੀਜ਼ ਵਿੱਚ ਬਿਲਕੁਲ ਸਾਡੀ ਸਪੋਰਟ ਹੋਣੀ ਚਾਹੀਦੀ ਹੈ। ਮੈਂ ਕਾਲਰਸ ਦਾ ਅੱਜ ਇੱਕ ਵਾਰੀ ਫਿਰ ਧੰਨਵਾਦ ਕਰਨਾ ਚਾਹੁੰਦੀ ਹਾਂ, ਤੁਸੀਂ ਸਾਡੇ ਨਾਲ ਜੁੜੇ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਸਾਡੇ ਹੋਰ ਵਿਊਅਰਸ ਨੂੰ ਸੁਣਨ ਨੂੰ ਮੌਕਾ ਮਿਲਿਆ। ਬਹੁਤ ਹੀ ਵਧੀਆ ਚੀਜ਼ ਹੈ ਸਾਡੇ ਸਾਰਿਆਂ ਲਈ। ਮੈਂ ਜਾਣਦੇ ਨੇ ਸਿਰਫ ਇੱਕ ਚੀਜ਼ 'ਤੇ ਪ੍ਰੋਗਰਾਮ ਦੀ ਸਮਾਪਤੀ ਕਰਨਾ ਚਾਹੁੰਦੀ ਹੈ। ਦੇਖੋ ਜੀ, ਮਾਫ਼ੀ ਮੰਗਦੇ ਦੇ ਜਦੋਂ ਕੋਈ ਮਾਫ਼ੀ ਮੰਗਦਾ ਹੈ ਉਹਦੇ ਵਿੱਚ ਤੁਸੀਂ ਛੋਟੇ ਨਹੀਂ ਹੋ ਜਾਂਦੇ, ਇਨਫੈਕਟ ਤੁਸੀਂ ਹੋਰ ਵੱਡੇ ਲੱਗਦੇ ਹੋ ਕਿ ਤੁਸੀਂ ਆਪਣੀ ਗਲਤੀ ਦੀ ਮਾਫ਼ੀ ਮੰਗੀ, ਤੁਸੀਂ ਉਸ ਚੀਜ਼ ਨੂੰ ਠੀਕ ਕਰਨ ਨੂੰ ਫਿਰਦੇ ਹੋ। ਸਰਕਾਰ ਜਦੋਂ ਲੋਕਾਂ ਦੀ ਸੁਣਦੀ ਹੈ ਉਹ ਕੋਈ ਛੋਟੀ ਜਾਂ ਕੋਈ ਵੀਕ ਨਹੀਂ ਲੱਗਦੀ, ਗਲਤ ਨਹੀਂ ਲੱਗਦੀ, ਉਹ ਲੱਗਦੀ ਹੈ ਸਹੀ ਤਰੀਕੇ ਨਾਲ ਸਰਕਾਰ ਚੱਲ ਰਹੀ ਹੈ ਕਿ ਇਹ ਲੋਕਾਂ ਦੀ ਮੰਗਾਂ ਦੇ ਮੁਤਾਬਿਕ ਸਰਕਾਰ ਚੱਲ ਰਹੀ ਹੈ। ਸੋ ਅੱਜ ਵੀ ਅਗਰ ਆਪਾਂ ਗੱਲ ਕਰ ਰਹੇ ਹਾਂ, ਇੰਡੀਅਨ ਗਵਰਨਮੈਂਟ ਨੂੰ ਲੋਕਾਂ ਦੀ ਸੁਣਨੀ ਚਾਹੀਦੀ ਹੈ, ਅਤੇ ਅਗਰ ਉਹ ਇਹ ਬਿੱਲਸ ਨੂੰ ਵਾਪਸ ਲੈ ਵੀ ਲੈਂਦੇ ਹੈ, ਇਸ ਅੰਦੋਲਨ ਨੂੰ ਦੇਖ ਕੇ ਇਨ ਬਿੱਲਾਂ ਨੂੰ ਵਾਪਸ ਲੈਂਦੇ ਹੈ, ਦੈਟ ਮੀਨਸ ਉਹ ਇਸ ਚੀਜ਼ ਨੂੰ ਸਮਝਦੇ ਹੈ ਕਿ ਇੰਡੀਆ ਇੱਕ ਡੈਮੋਕ੍ਰੇਸੀ ਹੈ, ਇਹ ਸਰਕਾਰ ਲੋਕਾਂ ਦੀ ਬਣਾਈ ਹੋਈ ਹੈ, ਲੋਕਾਂ ਨੇ ਜਿੱਥੇ ਬਣਾਈ ਹੈ ਉਹ ਉਹਨੂੰ ਹਟਾ ਵੀ ਸਕਦੇ ਆ, ਬਟ ਉਹਦੀ ਨੌਬਤ ਨਹੀਂ ਆਉਣੀ ਚਾਹੀਦੀ, ਤੁਸੀਂ ਲੋਕਾਂ ਦੀ ਸੁਣੋ। ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ, ਇਸੇ ਤਰ੍ਹਾਂ ਤੁਹਾਨੂੰ ਮਿਲਾਂਗੇ ਕੱਲ੍ਹ, ਹੁਣ ਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।